गुरु प्यारी साध संगत जी, वाहिगुरु जी का खालसा, वाहिगुरु जी की फतेह। सो अज असीं दसवें पातशाह कलगीधर महाराज उन्हां दी 100 साखी दे विचों पंजवीं साखी सरवण करांगे, जिस दे विच महाराज सच्चे पातशाह जी ने विधवा औरतां जिहड़ियां सती हो जांदियां सी जां अज भी जिहड़ियां विधवा औरतां हन उन्हां नूं किवें महाराज ने उपदेश दित्ता, किस तरह महाराज जी ने उन्हां नूं जीवन निर्वाह करन लई कहा, यह उपदेश इस कथा दे विच बहुत सुंदर दिता गया। जे अज भी आपां वेखदे हां एक्सीडेंटां दे विच होर बीमारियां दे नाल बहुत मौतां हो रहियां ने, ते बहुत सारे घर वाले जिहड़े आ जदों मर जांदे आ, पति चले जाते, अकाल चलाना कर जाते, उन्हां दियां घर वालियां अकलियां रह जांदियां ने, उन्हां दा जिहड़ा जीवन आ किदां दा होना चाहीदा, महाराज जी ने की उपदेश दिता है इस कलयुग दे विच, क्योंकि बहुत लोग जिहड़े आ जिन्ने मूँह उन्नियां गल्लां हन, पर असी सतगुरु महाराज की बाणी तो सीध लैनी आ। तां आओ जी, आ दीवान जो है ना आपां इस दे विच ए वाली कथा सरवण करिए। आगे साखी पंजवीं चली, गुरमुख प्यारियो सच्चे पातशाह महाराज कलगीधर जी ने केसगढ़ साहिब की धरती ते दीवान सजाया, उत्थे महाराज सजे हुए आ, ते एक सिख गुरमुख प्यारा अकाल चलाना कर गया, काल दे वस हो गया। देखो भाई, मौत होण तों पहिलां मौत दी राखी मौत ही करती है भी किधरे कोई मार ना जावे, पर उस तों बाद आपां वेखदे हां जदों मौत ने मारना फिर इउं मारदी है कोई बचा नहीं सकदा, सारिआं दे हत्थ खड़े हो जांदे आ, ते उदों फिर जाणा ही पैंदा। ओह सिख जिहड़ा सी काल दे वस हो गया, सिखणी ने आ के महाराज जी कोल बेनती कीती, शास्त्रां विच किते लिखिआ उहने पढ़ लिआ होणा, कुछ किताबां इहो जिहियां हुंदियां उहदे विच अपने हिसाब नाल गल कीती हुंदी आ। उह कहिण लगी, महाराज सती होण दा बहुत महात्म, सती होणा भाव जे किसे पति ने चले जाणा संसार छड के, पत्नी भी उहदी चिता दे विच चिखा दे विच नाल ही सती हो जाती, सड़ जाती सी, उह जिथे उहनूं सस्कारिया जाता सी विच ही छाल मार जाती सी, उहनूं सती होणा कहिंदे सी। तो महाराज सच्चे पातशाह जी ने जदों कहन लगी ना कि महाराज मैं सती होवांगी, सतगुरु महाराज कहन लगे, भाई नहीं नहीं सती नहीं होना, ये तो आत्मघात होवेगा, क्योंकि ये केवल 100 साखी दे विच ही नहीं, ये तो श्री गुरु ग्रंथ साहिब जी विच भी दर्ज आ पंगतियां कि सती कौन, असल सती कौन आ। महाराज ने ना आख्या, भाई सती नहीं होना, ये तो आत्मघात आ, विधवा औरत होवे संतोख रखे बड़ा पौना, जे संतोख ना रखे तो सिख दे नाल आनंद पढ़ा लवे, दूजा विआह इस्त्री महाराज ने कहा करवा सकती है, जे जवानी विच उहदा पति चढ़ाई कर जावे, ये मैं नहीं कह रहा, दसवें पातशाह जी दे इहे बचन हन, क्योंकि भाई उन्हें अपना सारा जीवन उहदी जवानी पई हुंदी है। हाँ, कोई विधवा औरत संतोख रख लवे वो वक्री गल आ, पर संतोख वालियां औरतां थोड़ियां हुंदियां ने। महाराज कहिंदे विधवा संतोख रखे तां भाई बड़ा ही पौना, इन्ना कि उहदे वर्गी कोई बंदगी वाली औरत नहीं हो सकती। अज भी असीं वेखदे हां कि बहुत औरतां सिदक दे नाल दिन कट रहियां ने, निक्के निक्के उहनां दे बच्चे हुंदे आ, पर उह विआह नहीं करवाउंदियां, उह अगे नहीं जांदियां, उह अपने बच्चिआं नूं पालदियां। कुछ इस्त्रियां हुंदियां उह उदों ही झट विआह करवा लैंदियां हन, विआह करवाउणा भी कोई माड़ा नहीं, जे विधवा औरत महाराज जी कहिंदे उहदे सिर तों पति दा साया उठ गया, कोई देखभाल करन वाला कोई नहीं, जिंदगी दे पड़ा बहुत पए आ, जवानी पई आ, बढ़ेपा पिया, जीवन साथी दी लोड़ आ, ते महाराज कहिंदे भाई ते उह फिर आनंद कारज करवा सकदी आ। सिखणी दी जिहड़ी आग्या सीगी महाराज सच्चे पातशाह जी दी, ओह सिखणी ने मन्नी आ, ते सती ना होई, फिर उहने बचन मान लिया महाराज दा। इवें हुंदा वी नहीं तां फिर ओह सती हो जाणी सीगी, फिर उत्थे ते उहदी मौत हो जाणी सीगी, ते आत्मघात ही सीगा इह सती होणा।
ਤਾਂ ਆਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੀ ਕਹਿੰਦੇ ਆ। ਕਿਉਂਕਿ ਕਈ ਵਾਰੀ ਅਸੀਂ ਕਹਿੰਦੇ ਭਾਈ ਸੌ ਸਾਖੀ ਦੇ ਵਿੱਚ ਲਿਖਿਆ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਦੱਸੋ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੋਈ ਪੰਗਤੀ ਹੈਗੀ ਆ, ਵੀ ਅਸੀਂ ਨਹੀਂ ਮੰਨਦੇ ਸੌ ਸਾਖੀ ਨੂੰ, ਅਸੀਂ ਨਹੀਂ ਮੰਨਦੇ ਦਸਵੇਂ ਗ੍ਰੰਥ ਨੂੰ। ਅਤੇ ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਜੀ ਮਹਾਰਾਜ ਦੇ ਵਚਨ, ਸਤੀਆਂ ਇਹ ਨਾ ਆਖੀਅਨ ਜੋ ਮੜਿਆਂ ਲੱਗ ਜਲਨ। ਉਹ ਸਤੀਆਂ ਨਹੀਂ ਕਹੀਆਂ ਜਾਂਦੀਆਂ ਜਿਹੜੀਆਂ ਆਪਣੇ ਪਤੀ ਖਸਮਾਂ ਦੀਆਂ ਲਾਸ਼ਾਂ ਦੇ ਨਾਲ ਸੜ ਮਰਦੀਆਂ ਨੇ। ਨਾਨਕ ਸਤੀਆ ਜਾਣੀਅਨ ਇਹ ਬਿਰਹੇ ਚੋਟ ਮਰਨ। ਤਾਂ ਉਹ ਅਸਲ ਪਤੀ ਜਿਹੜਾ ਹੈ ਵਾਹਿਗੁਰੂ ਪਰਮੇਸ਼ਰ ਆ, ਉਹਦੇ ਵਿਛੋੜੇ ਦੇ ਸਦਮੇ ਨਾਲ ਜਿਹੜੀਆਂ ਮਰ ਜਾਂਦੀਆਂ ਨੇ, ਭਾਵ ਕੀ ਵਾਹਿਗੁਰੂ ਪਰਮੇਸ਼ਰ ਦੇ ਵਿਯੋਗ ਵਿੱਚ ਬਿਰਹਾ ਜਿਨ੍ਹਾਂ ਦੇ ਅੰਦਰ ਪੈਦਾ ਹੋ ਜਾਂਦਾ ਹੈ, ਉਹੀ ਅਸਲ ਸਤੀਆਂ ਹੁੰਦੀਆਂ ਹਨ ਜੀ। ਮਹਾਰਾਜ ਜੀ ਨੇ ਇਹ ਬਚਨ ਕਹੇ ਆ। ਅਤੇ ਇਸ ਦੇ ਇੱਕ ਹੋਰ ਅਰਥ ਵੀ ਹਨ ਕਿ ਉਹ ਸਤੀ ਨਹੀਂ ਆਖੀ ਜਾ ਸਕਦੀ ਜਿਹੜੀ ਕੇਵਲ ਅਤੇ ਕੇਵਲ ਪਤੀ ਦੀ ਜਲਦੀ ਹੋਈ ਚਿਖਾ ਦੇ ਵਿੱਚ ਛਾਲ ਮਾਰ ਜਾਵੇ, ਉਹਦੇ ਨਾਲ ਹੀ ਸੜ ਜਾਵੇ। ਨਹੀਂ, ਜਿਹੜੀ ਪਤੀ ਦੀ ਮੌਤ ਦੇ ਵਿਛੋੜੇ ਦੀ ਸੱਟ ਨਾਲ ਹੀ ਮਰ ਜਾਵੇ, ਭਾਵ ਜਦੋਂ ਸੁਣੇ ਨਾ ਵੀ ਪਤੀ ਮਰ ਗਿਆ, ਨਾਲ ਹੀ ਮਰ ਜਾਵੇ, ਅਸਲ ਸਤੀ ਉਹ ਹੁੰਦੀ ਆ। ਮਹਾਰਾਜ ਨੇ ਇਹਦੇ ਬੜੇ ਡੂੰਘੇ ਅਰਥ ਲਿਖੇ ਆ। ਉੱਪਰੋਂ ਉੱਪਰੋਂ ਅੱਖਰੀ ਅਰਥ ਇਹ ਆ, ਭੀਸੋ ਸਤੀਆਂ ਜਾਣੀਅਨ ਸੀਲ ਸੰਤੋਖ ਰਹਿਣ। ਤਾਂ ਉਹ ਜਿਹੜੀਆਂ ਸਤੀਆਂ ਹਨ ਅਸਲ, ਜਿਹੜੀਆਂ ਹਯਾ ਲੱਜਿਆ ਸਬਰ ਸਿਦਕ ਦੇ ਅੰਦਰ ਰਹਿੰਦੀਆਂ ਨੇ, ਉਹ ਇਸਤਰੀਆਂ, ਉਹ ਬੀਬੀਆਂ, ਉਹ ਜਨਾਨੀਆਂ, ਉਹਨਾਂ ਨੂੰ ਸਤੀਆਂ ਸਮਝਣਾ ਚਾਹੀਦਾ ਹੈ ਜੋ ਪਤੀ ਬ੍ਰਤਾ ਧਰਮ ਦੇ ਵਿੱਚ ਰਹਿੰਦੀਆਂ ਨੇ। ਸੇਵਣ ਸਾਈਂ ਆਪਣਾ ਨਿਤ ਉੱਟ ਸੰਮਾ ਲੰਨ, ਜੋ ਆਪਣੇ ਪਤੀ ਦੀ ਸੇਵਾ ਕਰਦੀਆਂ, ਰੱਬ ਨੂੰ ਚੇਤੇ ਕਰਦੀਆਂ, ਅਤੇ ਭਾਵੇਂ ਉਹਨਾਂ ਦੇ ਪਤੀ ਅਕਾਲ ਚਲਾਣਾ ਕਰ ਗਏ ਆ, ਪਰ ਧਰਮ ਨੂੰ ਚੇਤੇ ਰੱਖਦੀਆਂ ਨੇ ਅਤੇ ਗੁਰਮੁਖ ਪਿਆਰਿਓ ਅਤੇ ਸਦਾ ਹੀ ਉੱਜੜ ਕੇ ਵੱਸ ਜਾਂਦੀਆਂ ਨੇ। ਜਿਨ੍ਹਾਂ ਨੇ ਪਰਮੇਸ਼ਰ ਨੂੰ ਭੁਲਾ ਦਿੱਤਾ ਨਾ, ਵਾਹਿਗੁਰੂ ਨੂੰ ਵਿਸਾਰ ਦਿੱਤਾ, ਉਹ ਸੁਹਾਗਣਾ ਹੋ ਕੇ ਵੱਸ ਕੇ ਵੀ ਉੱਜੜ ਗਈਆਂ ਨੇ। ਚੇਤੇ ਰੱਖਣਾ ਗੱਲ, ਜਿਨ੍ਹਾਂ ਨੇ ਰੱਬ ਨੂੰ ਯਾਦ ਰੱਖਿਆ ਉਹ ਉੱਜੜ ਕੇ ਵੀ ਵੱਸ ਗਈਆਂ ਨੇ, ਜਿਨ੍ਹਾਂ ਨੇ ਰੱਬ ਨੂੰ ਭੁਲਾ ਦਿੱਤਾ ਉਹ ਵੱਸ ਕੇ ਵੀ ਉੱਜੜ ਗਈਆਂ ਨੇ। ਕਿਉਂਕਿ ਇਸ ਤਰ੍ਹਾਂ ਹੁੰਦਾ ਨਾ, ਇਹ ਜਿਹੜੀ ਵਿਧਵਾ ਵਾਲੀ ਜ਼ਿੰਦਗੀ ਹੁੰਦੀ ਆ, ਇਹਦੇ ਵਿੱਚ ਸਬਰ ਬਹੁਤ ਰੱਖਣਾ ਪੈਂਦਾ। ਹਰ ਬੀਬੀ ਵਿੱਚ, ਭਾਵੇਂ ਆਪਾਂ ਕਹਿੰਦੇ ਹਾਂ ਕਿ ਔਰਤ ਦਾ ਸਬਰ ਬਹੁਤ ਵੱਡਾ ਹੁੰਦਾ, ਪਰ ਵਿਧਵਾ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਉਹਨੂੰ ਮਹਿਸੂਸ ਹੁੰਦਾ ਆਪਣੇ ਜੀਵਨ ਸਾਥੀ ਦੀ ਉਹਨੂੰ ਤਲਾਸ਼ ਰਹਿੰਦੀ ਆ ਕਿ ਕੋਈ ਸਹਾਰਾ ਮੈਨੂੰ ਮਿਲ ਜਾਵੇ। ਤਾਂ ਇਹਦੇ ਵਿੱਚ ਮਾੜੀ ਗੱਲ ਵੀ ਕੋਈ ਨਹੀਂ। ਤਾਂ ਮਹਾਰਾਜ ਨੇ ਇੱਥੇ ਤੁਸੀਂ ਇਹ ਗੱਲ ਵੱਲ ਧਿਆਨ ਦੇਣਾ, ਇਹ ਜਿਹੜੀ ਸੌ ਸਾਖੀ ਵਿੱਚ ਆ, ਵਿਧਵਾ ਸੰਤੋਖ ਰੱਖੇ ਅਤੇ ਬਹੁਤ ਪੁੰਨਾ ਉਹਨੂੰ, ਉਹ ਬੀਬੀ ਨੂੰ। ਜੇ ਸੰਤੋਖ ਨਾ ਰੱਖ ਸਕੇ, ਮਰਿਆਦਾ ਨਾ ਰੱਖ ਸਕੇ, ਤਾਂ ਦੂਜਾ ਵਿਆਹ ਵੀ ਉਹ ਕਰਵਾ ਸਕਦੀ ਆ, ਪਰ ਕਿਸੇ ਦਰ ਦਰ 'ਤੇ ਭਟਕੀ ਜਾਣਾ ਉਹਦੇ ਨਾਲ ਤਾਂ ਵਧੀਆ ਨਾ, ਵੀ ਕਿਤੇ ਵਿਆਹ ਹੀ ਕਰਵਾ ਲਵੇ ਉਹ, ਕਦੇ ਕਿਸੇ ਮਰਦ ਕੋਲ ਚਲੀ ਗਈ, ਕਦੇ ਕਿਤੇ, ਇਹਦੇ ਨਾਲੋਂ ਵਧੀਆ ਵਿਆਹ ਹੀ ਕਰਵਾ ਲਵੇ ਦੂਜਾ ਵਿਆਹ। ਇਹ ਗੁਰੂ ਅਮਰਦਾਸ ਜੀ ਮਹਾਰਾਜ ਨੇ ਵੀ ਕਿਹਾ ਸੀ ਕਿ ਇੱਕ ਵਿਧਵਾ ਔਰਤ ਵਿਆਹ ਕਰਵਾ ਸਕਦੀ ਆ, ਉਹਨੂੰ ਸਤੀ ਹੋਣ ਦੀ ਲੋੜ ਨਹੀਂ। ਦੇਖੋ ਸਮਾਜ ਵਿੱਚ ਕਿੰਨੀਆਂ ਕਰੀਤੀਆਂ ਸੀਗੀਆਂ ਜਿਹਨੂੰ ਮਹਾਰਾਜ ਜੀ ਨੇ ਸਹੀ ਕੀਤਾ। ਸਮੇਂ ਦੇ ਹਿਸਾਬ ਨਾਲ ਭਾਵੇਂ ਚੀਜ਼ਾਂ ਦੇ ਮੁੱਲ ਬਦਲ ਜਾਂਦੇ ਆ, ਅੱਜ ਇਹ ਚੀਜ਼ ਹੈ ਨਹੀਂ ਗੀ, ਪਰ ਅੱਜ ਬਹੁਤ ਐਕਸੀਡੈਂਟ ਹੁੰਦੇ ਆ, ਬਿਮਾਰੀਆਂ ਬਹੁਤ ਆ, ਤਲਾਕ ਦਰ ਵੱਧ ਰਹੀ ਆ। ਕਿਉਂ ਵੱਧ ਰਹੀ ਆ? ਲੋਕਾਂ 'ਚ ਸੰਤੋਖ ਹੀ ਹੈ ਨਹੀਂ। ਔਰਤ ਦਾ ਇਕੱਲਾ ਸਬਰ ਹੀ ਨਹੀਂ ਵੱਡਾ ਹੁੰਦਾ, ਔਰਤ ਦੀ ਈਗੋ ਹੰਕਾਰ ਵੀ ਵੱਡਾ ਹੁੰਦਾ ਬੰਦੇ ਨਾਲੋਂ। ਬੰਦੇ ਦਾ ਸਬਰ ਔਰਤ ਜਿੱਡਾ ਨਹੀਂ ਹੋ ਸਕਦਾ, ਔਰਤ ਦਾ ਇਕੱਲਾ ਸਬਰ ਨਹੀਂ ਵੱਡਾ ਹੁੰਦਾ, ਉਹਦੇ ਵਿੱਚ ਈਗੋ ਵੀ ਹੁੰਦੀ ਆ, ਅਤੇ ਉਹ ਈਗੋ ਕਈ ਵਾਰੀ ਘਰ ਪੁੱਟ ਦਿੰਦੀ ਆ, ਘਰ ਖਰਾਬ ਕਰ ਦਿੰਦੀ ਆ। ਅਤੇ ਬੰਦੇ ਦਾ ਜਿਹੜਾ ਹੰਕਾਰ ਆ, ਬੰਦੇ ਦੀ ਜਿਹੜੀ ਹੋਮੇ ਆ, ਉਹ ਵੀ ਘਰਾਂ ਨੂੰ, ਰਿਸ਼ਤਿਆਂ ਨੂੰ ਦਰਾੜਾਂ ਲਿਆਉਂਦੀ ਆ, ਤ੍ਰੇੜਾਂ ਪੈ ਜਾਂਦੀਆਂ, ਰਿਸ਼ਤੇ ਟੁੱਟ ਰਹੇ ਆ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਸਮਝਣਾ ਪਵੇਗਾ। ਇਹਦੀ ਇੱਕ ਇਹ ਚੀਜ਼ ਹੁੰਦੀ ਆ ਵੀ ਕਿਸੇ ਚੀਜ਼ ਨੂੰ ਸਮਝਣਾ, ਸਮਝਣ ਦੇ ਨਾਲ ਹੀ ਉਹ ਹੱਲ ਹੁੰਦੀ ਹੈ। ਲੋਕ ਜਿਹੜੇ ਆ ਉਹ ਨਾ ਤਾਂ ਹੁਣ ਪੁਰਾਤਨ ਗ੍ਰੰਥਾਂ ਨੂੰ ਉਨਾ ਪੜ੍ਹਦੇ ਆ, ਸਮਾਂ ਹੈ ਨਹੀਂ ਕਿਸੇ ਕੋਲ। ਲੋਕ ਬਿਜ਼ੀ ਬਹੁਤ ਆ ਆਪਣੀ ਲਾਈਫ ਦੇ ਵਿੱਚ, ਵਿਅਸਤ ਬਹੁਤ ਆ, ਕੰਮ ਧੰਦੇ 'ਤੇ ਲੋਕ ਜਾਂਦੇ ਆ, ਕੰਮ ਕਰਦੇ ਆ, ਭੱਜ ਦੌੜ ਆ ਸਾਰੀ। ਇਹ ਭੱਜ ਦੌੜ ਕਾਹਦੇ ਵਾਸਤੇ ਆ? ਲੋਕ ਕਹਿੰਦੇ ਆ ਵੀ ਸਿਰਫ ਪੈਸਾ ਹੀ ਰੱਬ ਆ, ਇਹ ਗੱਲ ਲੋਕ ਕਹਿੰਦੇ ਆ ਵੀ ਜਿਹਦੇ ਕੋਲ ਪੈਸਾ ਨਾ ਹੋਵੇ ਕੋਈ ਉਹਦਾ ਸਤਿਕਾਰ ਨਹੀਂ ਕਰਦਾ, ਕੋਈ ਇੱਜ਼ਤ ਨਹੀਂ ਦਿੰਦਾ,
ਪਿੰਡਾਂ ਵਿੱਚ ਵੈਸੇ ਵੀ ਜ਼ਮੀਨ ਦੀ ਇੱਜ਼ਤ ਹੁੰਦੀ ਆ, ਅਕਲ ਦੀ ਇੱਜ਼ਤ ਨਹੀਂ ਹੁੰਦੀ, ਆਪਾਂ ਵੇਖਦੇ ਹੀ ਹਾਂ। ਪਰ ਇਹ ਗੱਲਾਂ ਭਗਤ ਕਬੀਰ ਜੀ ਨੇ ਕਹੀਆਂ, ਮੈਂ ਨਹੀਂ। ਨਿਰਧਨ ਆਦਰ ਕੋਈ ਨਾ ਦੇ। ਭਗਤ ਜੀ ਕਹਿੰਦੇ ਜਿਹੜੇ ਬੰਦੇ ਕੋਲ ਭਾਈ ਪੈਸਾ ਨਹੀਂ ਨਾ ਹੁੰਦਾ, ਉਹਦਾ ਕੋਈ ਸਤਿਕਾਰ ਨਹੀਂ ਕਰਦਾ। ਸਤਿਕਾਰ ਉੱਥੇ ਹੁੰਦਾ ਜਿੱਥੇ ਤਾਣ ਹੋਵੇ, ਤਾਣ ਨੂੰ ਹੀ ਮਾਣ ਮਿਲਦਾ ਹੁੰਦਾ। ਅਤੇ ਗੁਰੂ ਸਾਹਿਬ ਜੀ ਨੇ ਜਿਹੜੀਆਂ ਸਾਨੂੰ ਗੱਲਾਂ ਦੱਸੀਆਂ, ਉਹ ਕੇਵਲ ਇਹ ਨਹੀਂ ਵੀ ਪੈਸਾ ਕਮਾਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਤੇ ਪੈਸੇ ਕਮਾਉਂਦੇ ਕਮਾਉਂਦੇ ਇੱਕ ਦਿਨ ਮਰ ਜਾਓ, ਇਵੇਂ ਵੀ ਨਹੀਂ ਕਰਨਾ। ਜਾਂ ਪਰਿਵਾਰ ਪਾਲਦੇ ਪਾਲਦੇ ਮਰ ਦਿਓ, ਇਹ ਤਾਂ ਪਸ਼ੂ ਪੰਛੀ ਵੀ ਕਰੀ ਜਾਂਦੇ ਆ। ਫਿਰ ਉਹਨਾਂ 'ਤੇ ਆਪਣੇ 'ਚ ਫਰਕ ਕੀ ਹੈ? ਜਿਹੜੀ ਧਰਮ ਆ ਨਾ, ਧਰਮ, ਦਇਆ, ਸੰਤੋਖ, ਸਬਰ, ਇਹ ਦੌਲਤ ਮੈਂ ਗੱਲ ਕਰ ਰਿਹਾ ਸੀ, ਇਹ ਬਹੁਤ ਵੱਡੀ ਦੌਲਤ ਆ। ਇਹ ਮਿਲੂਗੀ ਕਿੱਥੋਂ? ਇਹ ਆਊਗੀ ਕਿੱਥੋਂ? ਗੱਲ ਤਾਂ ਇਹ ਆ ਨਾ ਵੀ ਬਾਜ਼ਾਰ ਵਿੱਚੋਂ ਵੀ ਨਹੀਂ ਮਿਲ ਰਹੀ। ਸਬਰ ਹੁਣ ਬਾਜ਼ਾਰ ਵਿੱਚੋਂ ਮੁੱਲ ਨਹੀਂ ਮਿਲਦਾ। ਪਾਊਡਰ, ਸੁਰਖੀਆਂ, ਲੋਕ ਜਾਂਦੇ ਆ, ਕੱਪੜੇ, ਸੂਟ, ਬਹੁਤ ਕੁਝ ਖਰੀਦਦੇ ਆ, ਪਰ ਸਬਰ ਨਹੀਂ ਨਾ ਮਿਲਦਾ। ਕਿੱਡੀਆਂ ਵੱਡੀਆਂ ਏਜੰਸੀਆਂ, ਵੱਡੀਆਂ ਵੱਡੀਆਂ ਗੱਡੀਆਂ ਉਹਦੇ ਵਿੱਚ ਮਿਲ ਜਾਂਦੀਆਂ, ਸੰਤੋਖ ਕਿਤੋਂ ਮਿਲਦਾ ਨਹੀਂ। ਅਤੇ ਬਿਨਾਂ ਸੰਤੋਖ ਨਹੀਂ ਕੋਈ ਰੱਜ ਹੈ, ਸੰਤੋਖ ਤੋਂ ਬਿਨਾਂ ਬੰਦਾ ਰੱਜਦਾ ਹੀ ਨਹੀਂ ਹੈਗਾ। ਇਸ ਕਰਕੇ ਸਾਨੂੰ ਗੁਰੂ ਪਾਤਸ਼ਾਹ ਜੀ ਦੀ ਬਹੁਤ ਲੋੜ ਹੁੰਦੀ ਹੈ, ਹਰ ਰੋਜ਼ ਲੋੜ ਹੁੰਦੀ ਆ, ਸਵਾਸ ਸਵਾਸ ਲੋੜ ਹੁੰਦੀ ਆ। ਅਤੇ ਮਹਾਰਾਜ ਜੀ ਤੋਂ ਫਿਰ ਸੰਗਤਾਂ ਨੇ ਪੁੱਛਿਆ, ਦੀਨਾਨਾਥ ਜੀ, ਅਸੀਂ ਕਥਾ ਜੀ ਸੁਣਿਆ ਵੀ ਜਿਹੜੀ ਸਤੀ ਆ ਆਪਣੇ ਪਤੀ ਦੇ ਨਾਲ ਹਜ਼ਾਰਾਂ ਵਰਸ਼, ਹਜ਼ਾਰਾਂ ਸਾਲ ਸਵਰਗ ਭੋਗਦੀ ਹੈ। ਮਹਾਰਾਜ ਜੀ ਕੀ ਸੱਚ ਆ ਇਹ? ਉਹ ਕਿਤੇ ਭਾਵ ਕਿ ਪ੍ਰਾਣਾਂ 'ਚ ਉਹਨਾਂ ਨੇ ਲਿਖਿਆ ਪੜ੍ਹ ਲਿਆ ਸੀਗਾ। ਅਤੇ ਮਹਾਰਾਜ ਜੀ ਕਹਿੰਦੇ, ਭਾਈ ਗੁਰੂ ਸਾਹਿਬ ਜੀ ਕਹਿੰਦੇ, ਸਿੱਖ ਸਿੱਖਣੀ ਜਿਹੜੇ ਹੁੰਦੇ ਆ, ਵਾਹਿਗੁਰੂ ਦਾ ਮੰਤਰ ਪੜ੍ਹਨ, ਖੰਡੇ ਦਾ ਅੰਮ੍ਰਿਤ ਛਕਣ, ਉਹ ਆਪੇ ਸੱਚਖੰਡ ਚਲੇ ਜਾਣਗੇ। ਅਤੇ ਮਹਾਰਾਜ ਕਹਿੰਦੇ, ਉਹਨਾਂ ਨੂੰ ਲੋੜ ਹੀ ਨਹੀਂ ਇੱਛਾ ਦੀ, ਸਵਰਗ ਤਾਂ ਕੀ ਚੀਜ਼ ਹੈ, ਉਹਨਾਂ ਨੂੰ ਸੱਚਖੰਡ ਮਿਲੇਗਾ। ਹੁਣ ਤੁਸੀਂ ਵੇਖੋ, ਸੱਚਖੰਡ ਜਿਹੜਾ ਹੈ, ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਤਾਂ ਜਿਉਂਦਿਆਂ ਜੀ ਸਵਰਗ ਵਾਸੀ ਹੋ ਜਾਣਗੇ ਜਿਹੜੇ ਵਾਹਿਗੁਰੂ ਮੰਤਰ ਪੜ੍ਹਨਗੇ, ਖੰਡੇ ਦੀ ਪੌੜ ਲੈਣਗੇ। ਕਿਉਂਕਿ ਅੰਮ੍ਰਿਤ ਛਕਣ ਦੇ ਨਾਲ ਸਿੱਧਾ ਹੀ ਕਈ ਕਮੀਆਂ ਜਿਹੜੀਆਂ ਬੰਦੇ ਦੀਆਂ ਦੂਰ ਹੋ ਜਾਂਦੀਆਂ, ਬਹੁਤ ਕਰੀਤੀਆਂ ਦੂਰ ਹੁੰਦੀਆਂ। ਅੰਮ੍ਰਿਤ ਛਕਣ ਨਾਲ ਬੰਦਾ ਨਸ਼ੇ 'ਤੇ ਇੱਕ ਬੰਨ ਪੈ ਜਾਂਦਾ ਕਿ ਹੁਣ ਇੱਧਰ ਨਹੀਂ ਜਾਣਾ। ਮਹਾਰਾਜ ਜੀ ਕਿਰਪਾ ਕਰ ਦਿੰਦੇ ਆ, ਸੱਚੇ ਪਾਤਸ਼ਾਹ ਜੀ ਮਰਿਆਦਾ ਵਾ ਵੀ ਮਾਸ ਜਿਹੜਾ ਹੈ ਨਹੀਂ ਖਾਣਾ, ਅਤੇ ਇਹ ਕੁੱਠਾ ਮਾਸ ਨਹੀਂ ਖਾਣਾ, ਕਰੈਤਾਂ ਦੇ ਵਿੱਚ ਆ, ਪਰ ਇਸਤਰੀ ਦਾ ਸੰਗ ਨਹੀਂ ਕਰਨਾ, ਸਿਰ ਜਿਹੜਾ ਹੈ ਮੂੰਹ ਇਹ ਨਹੀਂ ਮਨਾਉਣਾ, ਤਾਂ ਇਹ ਫਿਰ ਸਾਰੀਆਂ ਚੀਜ਼ਾਂ ਮਰਿਆਦਾ ਵਿੱਚ ਹਨ। ਸਿੱਖ ਮਰਿਆਦਾ ਵਿੱਚ ਬੰਨਿਆ ਜਾਂਦਾ ਅੰਮ੍ਰਿਤ ਛੱਕ ਕੇ, ਅਤੇ ਮਰਿਆਦਾ ਤੋਂ ਬਾਹਰ ਕੋਈ ਵੀ ਚੀਜ਼ ਹੋ ਜੇ ਉਹ ਤਬਾਹੀ ਮਚਾਉਂਦੀ ਹੈ। ਪਾਣੀ ਮਰਿਆਦਾ ਤੋਂ ਬਾਹਰ ਹੋ ਜੇ ਘਰ ਡੋਬ ਦਿੰਦਾ, ਫਸਲਾਂ ਤਬਾਹ। ਅੱਗ ਮਰਿਆਦਾ ਤੋਂ ਬਾਹਰ ਹੋ ਜੇ, ਪਹਿਲਾਂ ਚੁੱਲ੍ਹੇ 'ਚ ਸੀ, ਰੋਟੀਆਂ ਪਕਾ ਰਹੀ ਸੀ, ਘਰ ਸਾੜ ਦਿੰਦੀ ਹੈ। ਮਰਿਆਦਾ ਬੜੀ ਜ਼ਰੂਰੀ ਬਣਾਈ ਸੀ ਗੁਰਮੁਖ ਪਿਆਰਿਓ। ਅਸੀਂ ਕਹਿੰਦੇ ਅੱਜ ਕਿਹੜੀ ਮਰਿਆਦਾ, ਅਸੀਂ ਆਪਣੇ ਮਨ ਦੇ ਪਿੱਛੇ ਲੱਗੇ ਹੋਏ ਹਾਂ। ਗੁਰੂ ਦੀ ਗੱਲ ਸਾਨੂੰ ਚੰਗੀ ਨਹੀਂ ਲੱਗਦੀ, ਗੁਰੂ ਦੀ ਗੱਲ ਚੰਗੀ ਤਾਂ ਨਹੀਂ ਲੱਗਦੀ ਕਿਉਂਕਿ ਗੁਰੂ ਨਾਲ ਤਾਲਮੇਲ ਨਹੀਂ ਹੈਗਾ ਸਾਡਾ। ਗੁਰੂ ਨੇ ਕਹਿਣਾ ਇਹ ਕੰਮ ਕਰ, ਉਹ ਸਾਨੂੰ ਚੰਗਾ ਨਹੀਂ ਲੱਗਦਾ। ਚੰਗਾ ਇਸ ਕਰਕੇ ਨਹੀਂ ਲੱਗਦਾ ਕਿਉਂਕਿ ਜਿਵੇਂ ਕਿ ਕਿਸੇ ਕੀੜੇ ਦੇ ਮੂੰਹ ਦੇ ਵਿੱਚ ਗੁਰਮੁਖ ਪਿਆਰਿਓ ਗੰਦਗੀ ਹੋਵੇ, ਉਹਨੂੰ ਮਿਸ਼ਰੀ ਦਾ ਸਵਾਦ ਨਹੀਂ ਆ ਸਕਦਾ। ਪਹਿਲਾਂ ਉਹਦੇ ਮੂੰਹ ਦੇ ਵਿੱਚੋਂ ਉਹ ਗੰਦਗੀ ਬਾਹਰ ਕਢਵਾਉਣੀ ਪਵੇਗੀ, ਫਿਰ ਮਿਸ਼ਰੀ ਖੰਡ ਉਹਦਾ ਸਵਾਦ ਉਹਨੂੰ ਆਵੇਗਾ। ਇਸ ਕਰਕੇ ਤਾਂ ਸਾਨੂੰ ਇਹ ਚੀਜ਼ਾਂ ਕੀਰਤਨ ਬਾਣੀ ਚੰਗੀ ਨਹੀਂ ਲੱਗਦੀ। ਅਸੀਂ ਅਸ਼ਲੀਲ ਗਾਣੇ ਜਿਹੜੇ ਆ ਉਹਨਾਂ ਨੂੰ ਸੁਣਨ ਦੇ ਇੱਛਕ ਜ਼ਿਆਦਾ ਹਾਂ। ਸਾਧ ਸੰਗਤ ਕਰਨੀ ਹੋਵੇ ਬਹੁਤ ਮਨ ਨੂੰ ਮੋੜ ਮੋੜ ਲਿਆਉਣਾ ਪੈਂਦਾ, ਪਰ ਨਾ ਇੱਥੇ ਅਸੀਂ ਵੇਖਦੇ ਹਾਂ ਅਵਾਸੀਆਂ ਇੱਧਰ ਉੱਧਰ ਹਿੱਲਣਾ, ਇਕਾਗਰਤਾ ਨਾ ਬਣਨੀ। ਇਹਦੇ ਕਾਰਨ ਹੀ ਇਹ ਆ, ਸਾਰੇ ਹੀ ਮਨ ਦਾ ਨਾ ਟਿਕਣਾ, ਤਾਲਮੇਲ ਨਹੀਂ ਹੈਗਾ। ਇਸ ਕਰਕੇ ਰਹੋ ਵਿਚਾਰ, ਇਹ ਤਾਂ ਵਿਚਾਰ ਚੱਲਦੀ ਹੀ ਰਹਿਣੀ ਆ। ਇੱਥੇ ਆਪਾਂ ਇਹ ਕਹਿਣਾ, ਗੁਰਮੁਖ ਪਿਆਰਿਓ ਸਤਿਗੁਰੂ ਮਹਾਰਾਜ ਜੀ ਨੇ ਉਹ ਸਿੱਖਣੀ ਨੂੰ ਕਿਹਾ ਕਿ ਸਤੀ ਹੋਣਾ ਮਾੜੀ ਗੱਲ, ਚੰਗੀ ਗੱਲ ਨਹੀਂ। ਆਪਾਂ ਗੁਣ ਕਮਾਉਣੇ ਆ, ਔਗਣ ਨਹੀਂ। ਗੁਰੂ ਜੀ ਨੇ ਜਿਹੜੀਆਂ ਅੱਜ ਵੀ ਇਸਤਰੀਆਂ ਵਿਧਵਾ ਹੋ ਜਾਂਦੀਆਂ ਹਨ ਨਾ, ਅੱਜ ਵੀ, ਕਿਉਂਕਿ ਬਿਮਾਰੀਆਂ ਬਹੁਤ ਆ, ਹਸਪਤਾਲ ਜਾਈਏ ਫਿਰ ਪਤਾ ਲੱਗਦਾ ਵੀ ਲੋਕ ਕਿੰਨੇ ਬਿਮਾਰ ਆ। ਜਿਸ ਤਨ ਲਾਗੇ ਸੋਈ ਜਾਣਾ, ਕੌਣ ਜਾਣਾ ਪੀਰ ਪਰਾਈ। ਇਹ ਤਾਂ ਭਾਈ ਜਿਹਦੇ
ਵਿਪਤਾ ਜਦੋਂ ਕਿਸੇ 'ਤੇ ਆਉਣ ਪੈਂਦੀ ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਜਿਉਂਦਿਆਂ ਤਾਂ ਹੀ ਵੀ ਨੱਸ ਜਾਂਦੇ, ਅਤੇ ਲੈ ਕਰ ਆਸ ਬੰਦਾ ਚਲਾ ਜਾਵੇ ਅਤੇ ਭੈਣ ਭਾਈ ਵੀ ਮੁੱਖੜਾ ਵੱਟ ਜਾਂਦੇ। ਇਕਬਾਲ ਜੱਗ 'ਤੇ ਬਣੇ ਨਾ ਕੋਈ ਸਾਥੀ ਜਦੋਂ ਲੇਖ ਮੱਥੇ ਦੇ ਵੱਟ ਜਾਂਦੇ, ਤਾਂ ਉਦੋਂ ਫਿਰ ਕੋਈ ਸਾਥੀ ਨਹੀਂ ਬਣਦਾ। ਅੰਤਕਾਲ ਸੰਗੀ ਨਹਿ ਕੋ ਇਹ ਅਚਰਜ ਹੈ ਰੀਤ। ਮਹਾਰਾਜ ਦੀ ਬਾਣੀ ਵੀ ਇਹ ਕਹੀ ਜਾਂਦੀ ਹੈ ਵੀ ਅੰਤਕਾਲ ਕੋਈ ਕੰਮ ਨਹੀਂ ਆਉਂਦਾ। ਅੰਤ ਬਾਰ ਨਾਨਕ ਬਿਨ ਹਰਜੀ ਕੋਉ ਕਾਮ ਨਾ ਆਇਓ, ਬੰਦੇ ਦੇ ਕੋਈ ਕੰਮ ਨਹੀਂ ਆਉਂਦਾ। ਤਾਂ ਇਹ ਚੀਜ਼ਾਂ ਸਾਰੀਆਂ ਇਹਨੂੰ ਅੱਗੇ ਮੱਦੇ ਨਜ਼ਰ ਰੱਖਦੇ ਹੋਏ ਜਿਵੇਂ ਕਿ ਇੱਕ ਜੱਜ ਫੈਸਲਾ ਸੁਣਾਉਂਦਾ ਨਾ, ਅਤੇ ਬਹੁਤ ਧਿਆਨ ਦੇ ਨਾਲ ਸੋਚ ਕੇ ਵਿਚਾਰ ਕੇ ਫਿਰ ਉਹ ਕਲਮ ਤੋੜ ਦਿੰਦਾ ਕਿ ਫਾਂਸੀ ਦੀ ਸਜ਼ਾ ਸੁਣਾਵੇ, ਵੀ ਅਜਿਹੇ ਬੰਦੇ ਦੀ ਜ਼ਿੰਦਗੀ ਬਾਰੇ ਮੈਨੂੰ ਦੁਬਾਰਾ ਨਾ ਲਿਖਣਾ ਪਵੇ। ਕਲਮ ਤੋੜ ਦਿੰਦਾ ਹੈ ਵੀ ਅਜਿਹੀ ਚੀਜ਼ ਮੈਂ ਦੁਬਾਰਾ ਨਾ ਹੀ ਲਿਖਾਂ। ਉਹਦਾ ਜੀ ਨਹੀਂ ਕਰਦਾ ਹੁੰਦਾ ਕਿਸੇ ਨੂੰ ਫਾਂਸੀ ਦੇਣ ਨੂੰ, ਪਰ ਉਹਦੀ ਇੱਕ ਮਜਬੂਰੀ ਹੋ ਜਾਂਦੀ ਕਰਮਾਂ ਨੂੰ ਵੇਖ ਕੇ। ਇਸ ਕਰਕੇ ਧਰਮ ਰਾਜ ਹੈ ਹਰ ਕਾ ਕੀ ਹੈ, ਧਰਮ ਰਾਜ ਦੀ ਵੀ ਮਜਬੂਰੀ ਹੋ ਜਾਂਦੀ ਹੈ, ਕਰਮ ਨੇ ਮਾੜੇ ਕੀਤੇ ਆ, ਉਹ ਕਿ ਸਜ਼ਾ ਨਹੀਂ ਦੇਣੀ ਚਾਹੁੰਦਾ ਤੁਹਾਨੂੰ। ਇਸ ਕਰਕੇ ਭਾਈ ਇਹ ਚਿੱਤਰ ਗੁਪਤ ਧਰਮ ਰਾਜ ਸਾਰੇ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਪਈ। ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਕਿਤਾਬ ਦਰਗਾਹ ਵਿੱਚ ਹੁੰਦਾ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆ। ਤਾਂ ਗੁਰੂ ਸਾਹਿਬ ਜੀ ਨੇ ਆਖਿਆ ਭਾਈ ਤੁਸੀਂ ਸਾਰੇ ਨੇ ਲੇਖਾ ਦੇਣਾ ਤਾਂ ਲੇਖਾ ਦੇਣਾ ਉਹ ਦਰਬਾਰ ਵਿੱਚ ਤਾਂ ਹੀ ਸਫਲ ਆ ਜੇ ਜ਼ਿੰਦਗੀ ਸਫਲ ਬਣਾਉਂਗੇ। ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪੱਕਰੈ ਕੋਏ, ਕਬੀਰ ਲੇਖਾ ਦੇਣਾ ਸੁਹੇਲਾ ਜੋ ਦਿਲ ਸੁੱਚੀ ਹੋਏ। ਜੇ ਬੰਦੇ ਦਾ ਦਿਲ ਸੱਚਾ ਹੋਵੇ ਨਾ ਫਿਰ ਲੇਖਾ ਦੇਣਾ ਸੌਖਾ ਹੋ ਜਾਂਦਾ ਬੰਦੇ ਨੂੰ। ਅਤੇ ਉਹ ਸਾਚੇ ਦੀਵਾਨ ਦੇ ਵਿੱਚ ਪੱਲਾ ਨਹੀਂ ਫੜਦਾ ਕੋਈ, ਬੰਦੇ ਦਾ ਪੱਲਾ ਹੀ ਨਹੀਂ ਫੜਦਾ। ਉਹ ਸਾਚੇ ਦੀਵਾਨ ਮੈਂ ਪੱਲਾ ਨਾ ਪੱਕਰੈ ਕੋਏ। ਅੱਜ ਤੱਕ ਅਸੀਂ ਵੇਖਦੇ ਹਾਂ ਵੀ ਸੱਚੇ ਦਰਬਾਰ ਦੇ ਅੰਦਰ ਕੋਈ ਕਿਸੇ ਨਾਲ ਲੇਖਾ ਜੋਖਾ ਕਰਨ ਲਈ ਜਾਂਦਾ ਹੀ ਨਹੀਂ। ਦੁਨੀਆਂ ਦੀਆਂ ਕਚਹਿਰੀਆਂ ਲੱਗਦੀਆਂ, ਉੱਥੇ ਲੋਕ ਚਲੇ ਜਾਂਦੇ ਆ, ਉੱਥੇ ਲੋਕ ਚਲੇ ਜਾਂਦੇ, ਇੱਕ ਦੂਜੇ ਦਾ ਸਾਥ ਦਿੰਦੇ ਆ, ਰਿਸ਼ਵਤ ਵੀ ਚੱਲ ਜਾਂਦੀ ਹੈ, ਜੱਜ ਵੀ ਖਰੀਦੇ ਜਾਂਦੇ ਆ, ਵਕੀਲ ਚੰਗੇ ਬੰਦੇ ਨੂੰ ਫਸਾ ਦਿੰਦੇ ਆ, ਮਾੜੇ ਬੰਦੇ ਨੂੰ ਰਿਹਾਅ ਵੀ ਕਰਵਾ ਦਿੰਦੇ, ਸਭ ਕੁਝ ਚੱਲੀ ਜਾਂਦਾ। ਪਰ ਰੱਬ ਦੀ ਕਚਹਿਰੀ 'ਚ ਇੱਦਾਂ ਨਹੀਂ, ਅਤੇ ਮੌਤ ਦੀ ਕਚਹਿਰੀ 'ਚ ਅੱਜ ਤੱਕ ਕੋਈ ਇਹਦੇ ਵਿੱਚੋਂ ਬਰੀ ਨਹੀਂ ਹੋਇਆ। ਇਹ ਚੀਜ਼ਾਂ ਸਾਰੀਆਂ ਤੁਸੀਂ ਯਾਦ ਰੱਖਣੀਆਂ। ਤਾਂ ਗੁਰੂ ਮਹਾਰਾਜ ਜੀ ਨੇ ਉੱਥੇ ਫਿਰ ਉਹ ਸਤੀਆਂ ਜਿਹੜੀਆਂ ਆਪਣੇ ਪਤੀ ਦੇ ਨਾਲ ਹੀ ਸਤੀਆਂ ਹੋ ਜਾਂਦੀਆਂ ਸੀ, ਉਹਨਾਂ ਨੂੰ ਉਪਦੇਸ਼ ਦਿੱਤਾ ਭਾਈ ਤੁਸੀਂ ਵਿਧਵਾ ਹੋ, ਸਤੀ ਹੋਣ ਦੀ ਲੋੜ ਨਹੀਂ, ਸੰਤੋਖ ਰੱਖੋ। ਨਹੀਂ ਸੰਤੋਖ ਰੱਖ ਸਕਦੇ ਦੂਜੀ ਸ਼ਾਦੀ ਕਰਵਾ ਲਓ ਜੇ ਤੁਹਾਡੀ ਜ਼ਿੰਦਗੀ ਵਿੱਚ ਅਜੇ ਜਵਾਨੀ ਦੇ ਪਲ ਬਾਕੀ ਆ, ਬੁਢੇਪਾ ਵੀ ਹੈ, ਕਿਉਂਕਿ ਉਮਰ ਜਿਹੜੀ ਆ ਇਕੱਲਿਆਂ ਦਿਨ ਹੀ ਲੰਘਦੇ ਬੰਦੇ ਦੇ, ਪਰਿਵਾਰ ਪਰਿਵਾਰ ਹੀ ਹੁੰਦਾ, ਦੂਰ ਜਾ ਕੇ ਪਤਾ ਲੱਗਦਾ ਘਰ ਕੀ ਆ ਪਰਿਵਾਰ ਕੀ ਆ। ਇਹੀ ਚੀਜ਼ਾਂ ਫਿਰ ਸਾਰੀਆਂ ਆਪਾਂ ਕਹਿੰਦੇ ਹਾਂ ਵੀ ਨਹੀਂ ਨਹੀਂ ਇਹ ਜ਼ਿੰਦਗੀ ਜਿਹੜੀ ਆ ਮੈਂ ਚੰਗੀ ਜਿਉਣੀ ਆ। ਚੰਗੀ ਜਿਉਣੀ ਅਤੇ ਬਾਣੀ ਵਾਲੇ ਪਾਸੇ ਆ ਜਾਓ, ਮਾੜੀ ਤਾਂ ਆਪਾਂ ਜਿਉਂ ਹੀ ਰਹੇ ਹਾਂ, ਚੰਗੀ ਜਿਉਣੀ ਆ ਅਤੇ ਬਾਣੀ ਵਾਲੇ ਪਾਸੇ ਆ ਜਾਓ। ਆਪਾਂ ਕਹਿੰਦੇ ਮੈਂ 50 ਸਾਲ ਖਰਾਬ ਕਰਤੇ, ਛੱਡੋ ਕੋਈ ਗੱਲ ਨਹੀਂ, ਜਿਹੜੀ ਰਹਿ ਗਈ ਜ਼ਿੰਦਗੀ ਉਹਨੂੰ ਚੰਗਾ ਬਣਾ ਲਓ। ਕੁਝ ਬੀਬੀਆਂ ਵਿਧਵਾ ਹੁੰਦੀਆਂ ਉਹ ਚਰਿੱਤਰਹੀਣ ਹੋ ਜਾਂਦੀਆਂ, ਸੰਬੰਧ ਉਹਨਾਂ ਦੇ ਆਸੇ ਪਾਸੇ ਬਣ ਜਾਂਦੇ ਆ। ਮਹਾਰਾਜ ਕਹਿੰਦੇ ਇਦੋਂ ਬਿਹਤਰ ਇਹ ਆ ਵੀ ਵਿਆਹ ਹੀ ਕਰਾ ਲਵੇ, ਇੱਕ ਪਤੀ ਚੜ੍ਹਾਈ ਕਰ ਗਿਆ, ਦੂਜੀ ਨਾਲ ਆਨੰਦ ਕਾਰਜ ਕਰਵਾ ਕੇ ਫਿਰ ਉਹਦੇ ਨਾਲ ਜ਼ਿੰਦਗੀ ਬਸਰ ਕਰੇ, ਅਤੇ ਜੇ ਉਹ ਸੰਤੋਖ ਰੱਖੇ। ਕਈ ਬੀਬੀਆਂ ਹੁੰਦੀਆਂ ਛੋਟੀ ਉਮਰ 'ਚ ਉਹਨਾਂ ਦੇ ਪਤੀ ਚੜ੍ਹਾਈ ਕਰ ਜਾਂਦੇ ਆ, ਬਹੁਤ ਸੰਤੋਖ ਹੁੰਦਾ ਉਹਨਾਂ 'ਚ, ਸਾਰੀ ਜ਼ਿੰਦਗੀ ਕੱਢ ਲੈਂਦੀਆਂ ਉਵੇਂ। ਛੋਟੇ ਛੋਟੇ ਬੱਚੇ ਹੁੰਦੇ ਉਹਨਾਂ ਦੇ ਆਸਰੇ ਵੀ ਵੱਡੇ ਹੋਣਗੇ ਮੇਰੀ ਸੇਵਾ ਕਰਨਗੇ ਕੱਲ੍ਹ ਨੂੰ, ਫਿਰ ਉਹਦੇ ਆਸਰੇ ਜ਼ਿੰਦਗੀ ਕੱਢ ਲੈਂਦੀਆਂ, ਉਹ ਉੱਜੜ ਕੇ ਵੱਸ ਜਾਂਦੀਆਂ। ਅਸਲ ਦੇ ਵਿੱਚ ਜਿਹੜੀ ਸਬਰ ਵਾਲੀ ਹੁੰਦੀ ਆ ਬੀਬੀ ਉਹ ਉੱਜੜ ਕੇ ਵੱਸ ਜਾਂਦੀ ਹੈ, ਜਿਹ 'ਚ ਸਬਰ ਨਹੀਂ ਹੁੰਦਾ ਉਹ ਵੱਸ ਕੇ ਉੱਜੜ ਜਾਂਦੀ ਹੈ। ਗੱਲ ਤਾਂ ਇਹੀ ਆ ਨਾ, ਇਹ ਦੁਨੀਆ ਇੱਕ ਮੁਸਾਫਰਖਾਨਾ, ਇਹਨੂੰ ਮੁਸਾਫਰਖਾਨਾ ਹੀ ਸਮਝੋ। ਇੱਥੇ ਆਤਮਾ ਪਰਮਾਤਮਾ ਨੂੰ ਮਿਲਣ ਆਉਂਦੀ ਆ, ਜਿਹੜੀਆਂ ਸੁਹਾਗਣਾਂ ਰੱਬ ਨੂੰ ਭੁੱਲ ਗਈਆਂ ਨੇ ਉਹ ਵੱਸ ਕੇ ਵੀ ਉੱਜੜ ਗਈਆਂ ਨੇ। ਜਿਨ੍ਹਾਂ ਨੇ ਭਾਈ ਰੱਬ ਨੂੰ ਚੇਤੇ ਰੱਖਿਆ
ਉਹ ਉੱਜੜ ਕੇ ਵੀ ਵੱਸ ਗਈਆਂ ਨੇ। ਗੱਲ ਤਾਂ ਇੰਨੀ ਸੀਗੀ ਸਾਰੀ, ਗੱਲ ਤਾਂ ਇਹੀ ਸੀ ਨਾ, ਬੰਦੇ ਨੂੰ ਸਮਝ ਨਹੀਂ ਆਈ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਾਈ ਪਿਰ ਰਿਸਾਲੂ ਤਾ ਮਿਲੇ ਜਾਂ ਗੁਰ ਕਾ ਸ਼ਬਦ ਸੁਣੀ, ਆਵੋ ਭੈਣੇ ਗੱਲ ਮਿਲ ਹੈ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤਕੀਆਂ, ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਤਾਂ ਇਹ ਭਾਈ ਸਾਡੇ ਵਿੱਚ ਕੋਈ ਕਮੀ ਹੋਣੀ ਆ, ਜਿਹੜਾ ਅਜੇ ਪਰਮਾਤਮਾ ਨਹੀਂ ਮਿਲਿਆ, ਸਬਰ ਨਹੀਂ ਆਇਆ। ਗੁਰੂ 'ਚ ਤਾਂ ਕੋਈ ਕਮੀ ਨਹੀਂ ਹੈ। ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਭਾਈ, ਤਾਂ ਇਹ ਜਿਹੜੀ ਵਿਧਵਾ ਔਰਤ ਹੁੰਦੀ ਆ, ਜ਼ਿੰਦਗੀ ਵਿੱਚ ਕਈ ਵਾਰੀ ਆਸ ਪਾਸ ਹੁੰਦੇ ਆ, ਕਦੇ ਵੀ ਉਹਨਾਂ ਨਾਲ ਮੈਲੀ ਅੱਖ ਨਾਲ ਵੇਖਣਾ ਉਹਨਾਂ ਨੂੰ ਬਹੁਤ ਵੱਡਾ ਪਾਪ ਆ। ਸਗੋਂ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਕਿ ਉਹ ਆਪਣੇ ਜੀਵਨ ਦੇ ਵਿੱਚ ਸਟੈਂਡ ਹੋ ਜਾਣ, ਉਹਨਾਂ ਨੂੰ ਸਹਾਰਾ ਦਿੱਤਾ ਜਾਵੇ। ਬਹੁਤ ਲੋਕ ਵਿਧਵਾ ਔਰਤਾਂ ਜਿਹੜੀਆਂ ਹਨ ਉਹਨਾਂ ਨੂੰ ਮੈਲੀ ਅੱਖ ਦੇ ਨਾਲ ਵੇਖਦੇ ਆ। ਇਹ ਵੀ ਭਾਈ ਸਿੱਖੀ ਦੇ ਸਿਧਾਂਤਾਂ ਮਰਿਆਦਾ ਉਲਟ ਰੀਤ ਆ, ਇਹ ਇੱਕ ਕਰਹਿਤ ਹੀ ਆ ਜਾਂਦੀ ਹੈ। ਅਤੇ ਰਹਿਤ ਪਿਆਰੀ ਆ ਗੁਰੂ ਨੂੰ, ਕਰਹਿਤ ਪਿਆਰੀ ਨਹੀਂ। ਅਤੇ ਮਹਾਰਾਜ ਜੀ ਕਹਿੰਦੇ ਆ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ, ਰਹਿਤ ਵਿੱਚ ਰਹਿਣ ਵਾਲਾ ਸਿੱਖ ਹੀ ਮੇਰਾ ਸਿੰਘ ਹੈ, ਮੇਰਾ ਖਾਲਸਾ ਹੈ। ਅਤੇ ਉਹ ਬੀਬੀਆਂ ਭਾਈ ਜਿਨ੍ਹਾਂ ਦੇ ਪਤੀ ਚੜ੍ਹਾਈ ਕਰ ਗਏ, ਚਲੋ ਪਰਮਾਤਮਾ ਵੱਲੋਂ ਸੱਦਾ ਆ ਗਿਆ, ਕਿਉਂਕਿ ਰੱਬ ਦੇ ਮਲਾਇਆਂ ਨੂੰ ਰੱਬ ਹੀ ਵਿਛੋੜਦਾ। ਹੁਣ ਭਾਈ ਤੁਸੀਂ ਜਿਹੜੀ ਆਪਦੀ ਜ਼ਿੰਦਗੀ ਆ ਨਾ, ਉਹ ਰੱਬ ਰੱਬ ਕਰਦੇ ਹੋਏ ਉਹਦੀ ਹੁਕਮ ਦੇ ਵਿੱਚ, ਉਹਦੀ ਮਰਿਆਦਾ ਦੇ ਵਿੱਚ ਹੀ ਲੰਘਾ ਦਿਓ। ਇਹੀ ਆਪ ਜੀ ਲਈ ਭਲਾ ਹੋਵੇਗਾ। ਅਤੇ ਜੇ ਆਪ ਜੀ ਵਿਧਵਾ ਸੰਤੋਖ ਰੱਖੇਗੀ ਤਾਂ ਬੜਾ ਪੁੰਨ, ਸੰਤੋਖ ਨਾ ਰੱਖੇ ਅਤੇ ਕਿਸੇ ਗੁਰਸਿੱਖ ਦੇ ਨਾਲ ਆਨੰਦ ਪੜਾ ਲਵੇ, ਪਰ ਸਤੀ ਨਹੀਂ ਹੋਣਾ, ਸਤੀ ਨਹੀਂ ਹੋਣਾ। ਇਹ ਮਹਾਰਾਜ ਜੀ ਨੇ ਕਿੱਡੀ ਵੱਡੀ ਸਿੱਖਿਆ ਉਹ ਜ਼ਮਾਨੇ 'ਚ ਦਿੱਤੀ ਹੋਈ ਆ, ਜਿਹੜੀ ਅੱਜ ਅਸੀਂ ਤੇ ਮੁਨਕਰ ਹੋਈ ਜਾਂਦੇ ਹਾਂ, ਮੁਨਕਰ ਹੋਈ ਜਾਂਦੇ ਹਾਂ, ਮੰਨਦੇ ਨਹੀਂ। ਤਾਂ ਇਹ ਉਦੋਂ ਮਹਾਰਾਜ ਨੇ ਕਿਹਾ, ਅੱਜ ਵੀ ਬਹੁਤ ਬੀਬੀਆਂ ਉਹਨਾਂ ਦੇ ਅੰਦਰ ਸੰਤੋਖ ਹੈਗਾ। ਕਹੋ ਜਾ ਜਿਹੜੀਆਂ ਆਪਾਂ ਕਹਿੰਦੇ ਹਾਂ ਵੀ ਔਰਤਾਂ ਵਿੱਚ ਵੀ ਸਾਰੀਆਂ ਔਰਤਾਂ ਚੰਗੀਆਂ ਨਹੀਂ, ਮਰਦਾਂ ਵਿੱਚ ਵੀ ਸਾਰੇ ਮਰਦ ਜਿਹੜੇ ਆ ਉਹ ਭਲੇ ਨਹੀਂ ਹੁੰਦੇ। ਤਾਂ ਇਵੇਂ ਇਹ ਨਾ ਇੱਕ ਤਰ੍ਹਾਂ ਦਾ ਪਰਮਾਤਮਾ ਵੱਲੋਂ ਬਣਾਈ ਮਰਿਆਦਾ ਹੀ ਇੱਦਾਂ ਵੀ ਚੰਗੇ ਲੋਕ ਤੁਹਾਨੂੰ ਘੱਟ ਮਿਲਣਗੇ, ਕਿਉਂਕਿ ਜ਼ਮਾਨਾ ਹੀ ਕਲਯੁੱਗ ਦਾ। ਤਾਂ ਇਸ ਕਰਕੇ ਭਾਈ ਗੁਰਬਾਣੀ ਤੋਂ ਸੇਧ ਲਵੋ। ਇਹ ਕਥਾ 100 ਸਾਖੀ ਦੀ ਸੀ, ਅਤੇ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੀ ਘਟਨਾ, ਅਤੇ ਮਹਾਰਾਜ ਜੀ ਨੇ ਉੱਥੇ ਸਿੱਖਿਆ ਦਿੱਤੀ ਹੈ। ਅੱਜ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਇਤਿਹਾਸ ਲਿਖਿਆ, ਪਰ ਸਾਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ। ਬੱਚਿਆਂ ਤੋਂ ਆਪਾਂ ਪੰਜਾਂ ਪਿਆਰਿਆਂ ਦੇ ਨਾਮ ਪੁੱਛਦੇ ਹਾਂ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ। ਬੱਚਿਆਂ ਨੂੰ ਪੁੱਛੀਏ ਚਾਰ ਧਾਮ ਹੀ ਸੁਣਾ ਦਿਓ, ਸ਼੍ਰੀ ਅੰਮ੍ਰਿਤਸਰ ਸਾਹਿਬ, ਸਾਡੇ ਚਾਰ ਧਾਮ ਆ ਨਾ ਗੁਰਮੁਖ ਪਿਆਰਿਓ, ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਤਰਨ ਤਾਰਨ ਸਾਹਿਬ, ਸ਼੍ਰੀ ਮੁਕਤਸਰ ਸਾਹਿਬ। ਤਾਂ ਉਹ ਫਿਰ ਉਹਨਾਂ ਨੂੰ ਆਉਂਦੇ ਹੀ ਨਹੀਂ ਹੈਗੇ, ਪਤਾ ਹੀ ਨਹੀਂ ਹੈਗਾ ਉਹਨਾਂ ਨੂੰ। ਮੇਲਿਆਂ ਦੇ ਵਿੱਚ ਪੱਤਰਕਾਰ ਆ ਜਾਂਦੇ ਆ, ਉਹ ਪੁੱਛਦੇ ਆ, ਭਾਈ ਤੁਸੀਂ ਗੁਰੂਆਂ ਬਾਰੇ ਦੱਸ ਦਿਓ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਆ? ਕਈ ਕਹਿਣਗੇ 10 ਗੁਰੂਆਂ ਦੀ ਬਾਣੀ ਦਰਜ ਆ। ਉਹਨਾਂ ਨੂੰ ਪਤਾ ਹੀ ਨਹੀਂ ਕਿ 6 ਗੁਰੂਆਂ ਦੀ ਬਾਣੀ ਆ, ਪਹਿਲੇ 5 ਅਤੇ 9ਵੇਂ ਪਾਤਸ਼ਾਹ, ਪਤਾ ਹੀ ਨਹੀਂ ਉਹਨਾਂ ਨੂੰ। ਫਿਰ ਉਹ ਆਪਾਂ ਨੂੰ ਨਾ ਇੱਕ ਸਿੱਖਾਂ ਨੂੰ ਬੜਾ ਦੁੱਖ ਆਉਂਦਾ ਵੀ ਇੱਕ ਤਸਵੀਰ ਇੱਦਾਂ ਦੀ ਪੇਸ਼ ਕਰਦੇ ਆਪਣੀ ਵੀ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਪਤਾ, ਇਹਨਾਂ ਨੂੰ ਤਾਂ ਆਪਣੇ ਗੁਰੂ ਬਾਰੇ ਨਹੀਂ ਪਤਾ। ਫਿਰ ਉਦਾਹਰਨਾਂ ਗੋਰਿਆਂ ਦੀਆਂ ਦੇਣੀਆਂ ਪੈ ਜਾਂਦੀਆਂ ਵੀ ਗੋਰੇ ਸਿੱਖ ਹੋਈ ਜਾਂਦੇ ਆ, ਇਹ ਮਨਮੁੱਖ ਹੋਈ ਜਾਂਦੇ ਆ। ਕਮਾਲ ਦੀ ਗੱਲ ਆ ਵੀ ਸਿੱਖਾਂ ਦੇ ਘਰੇ ਜਨਮ ਲੈ ਕੇ ਸਾਨੂੰ ਕੋਈ ਪੱਤਰਕਾਰ ਆ ਕੇ ਪੁੱਛ ਰਿਹਾ, ਬਾਬਾ ਬੰਦਾ ਸਿੰਘ ਬਹਾਦਰ ਕੌਣ ਆ, ਭਾਈ ਮਨੀ ਸਿੰਘ ਕੌਣ ਆ, ਅਤੇ ਭਾਈ ਸੁਭੇਗ ਸਿੰਘ, ਭਾਈ ਸ਼ਾਬਾਜ਼ ਸਿੰਘ ਜੀ ਕੌਣ ਹੋਏ, ਅਤੇ ਸਾਨੂੰ ਪਤਾ ਹੀ ਨਹੀਂ ਲੱਗਦਾ। ਕਮਾਲ ਦੀ ਗੱਲ ਆ, ਹੱਦ ਹੋ ਗਈ। ਤਾਂ ਇਵੇਂ ਭਾਈ ਥੋੜ੍ਹਾ ਥੋੜ੍ਹਾ ਨਾ ਕਿਤਾਬਾਂ ਦੇ ਨਾਲ ਮੈਂ ਤੁਹਾਨੂੰ ਕਹਾਂ, ਜੁੜੋ, ਦਿਲੋਂ ਕਹਿ ਰਿਹਾ ਜੁੜੋ ਭਾਈ। ਅਤੇ ਇਵੇਂ ਤਾਂ ਆਪਾਂ ਸਾਰੀ ਵਿਰਾਸਤੀ ਵਿਸਾਰ ਦਿਆਂਗੇ। ਅਤੇ ਮਹਾਰਾਜ ਜੀ ਦਾ ਉਪਦੇਸ਼, ਸਤੀਆਂ ਨੂੰ ਸਤੀ ਨਹੀਂ ਹੋਣਾ, ਅਤੇ ਗੁਰੂ ਸਾਹਿਬ ਜੀ ਦਾ ਅੱਖਰੀ ਅਰਥ ਭਾਵ ਅਰਥ ਸ਼ਬਦ ਦੇ ਇਹੀ ਸੀ ਵੀ ਸਬਰ ਰੱਖੋ ਭਾਈ। ਜਿਹੜੀ ਬੀਬੀ ਸਬਰ ਰੱਖੂਗੀ ਉਹਨੂੰ ਸਾਰਾ ਕੁਝ ਹੀ ਮਿਲ ਜਾਵੇਗਾ।
ਗੁਰਮੁਖ ਪਿਆਰਿਓ ਮਰਦਾਂ ਨੇ ਵੀ ਉਹਨਾਂ ਦੇ ਹੰਕਾਰ ਨੇ ਵੀ ਘਰ ਤੋੜੇ ਆ, ਬੀਬੀਆਂ ਦੀ ਈਗੋ ਜਿਹੜੀ ਆ ਉਹਨੇ ਵੀ ਘਰ ਜਿਹੜੇ ਆ ਖਰਾਬ ਕੀਤੇ ਆ। ਦੋਨਾਂ ਨੂੰ ਹੀ ਉਪਦੇਸ਼ ਮਾਤਰ ਗਿਆਨ ਮਹਾਰਾਜ ਨੇ ਦਿੱਤਾ। ਪੱਲੇ ਬੰਨੀਏ, ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ, ਅੰਮ੍ਰਿਤ ਛਕੀ ਸਿੰਘ ਸਰੀਏ ਗੁਰੂ ਵਾਲੇ ਬਣੀਏ, ਅਤੇ ਗੁਰਦੁਆਰਾ ਸਾਹਿਬ ਰੋਜ਼ ਆਇਆ ਕਰੋ ਭਾਈ, ਰੋਜ਼ ਜਾਇਆ ਕਰੋ, ਕੁਝ ਨਾ ਕੁਝ ਉੱਥੋਂ ਸਿੱਖੋ। ਗੁਰਦੁਆਰਾ ਸਾਹਿਬ ਜਾ ਕੇ ਚੁਗਲੀ ਨਿੰਦਿਆ ਈਰਖਾ ਤੋਂ ਦੂਰ ਰਹੋ। ਗੁਰਦੁਆਰਾ ਸਾਹਿਬ ਜਾਓ ਸਿੱਧੇ, ਵਾਪਸ ਘਰ ਨੂੰ ਆਓ ਸਿੱਧੇ, ਮਨ ਜਿਹੜਾ ਵਿੰਗਾ ਟੇਢਾ ਉਹ ਵੀ ਸਿੱਧਾ ਹੋ ਜਾਵੇਗਾ। ਮੇਰੇ ਤੋਂ ਬੋਲਦਿਆਂ ਤੋਂ ਇੱਕ ਨਹੀਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।